hoping I can work my way around. Know I made mistakes, promises I break, but I'm just a man. बिस्मिल्लाह रहमान रहीम, अस्सलाम वालेकुम। तो आज का व्लॉग स्टार्ट करते हैं, और आज का व्लॉग जो है वो एक डेयरी फार्म पे है, और उन्होंने कोई 700 या 600 के करीब अमेरिकन या ऑस्ट्रेलियन काउज रखी हुई हैं। तो इरफान भाई के साथ ये व्लॉग बना रहा हूँ, तो चलते हैं पूछते हैं क्या। आज का व्लॉग शुरू करते हैं, और आज मेरे साथ हैं इरफान भाई, और इनके साथ हम जा रहे हैं। एक डेयरी फार्म का सेटअप है, 700 काउज रखी हुई हैं उन्होंने, वो चेक करने हैं। और इरफान भाई जो से हैं जट फेडरेशन के मरकजी जो से प्रेजिडेंट हैं, और बाकी हमको इरफान भाई बताएंगे कि क्या सीन है उधर जिधर हम जा रहे हैं। और साथ में ये अली भाई हैं, ये इनके बेटे हैं माशाल्लाह। तो ये भी यूट्यूबर हैं, इन्होंने रिसेंटली अपना चैनल स्टार्ट किया हुआ है, तो इनका लिंक भी मैं दे दूंगा। और साथ में जो इरफान भाई हैं वो भी दो चैनल रन कर रहे हैं, एक जट टी वी के नाम से चैनल है और एक जट न्यूज़ के नाम से चैनल है। उनका लिंक भी मैं डिस्क्रिप्शन में दूँगा, उनको मेक श्योर टू सब्सक्राइब दैट चैनल। तो आगे इरफान भाई बताएंगे हमको मज़ीद के क्या सीन है और कैसा चल रहा है। जी इरफान भाई जी, अस्सलाम वालेकुम जी। उम्मीद करते हैं कि सारे दोस्त खैरियत से होंगे, इस दुआ के साथ कि अल्लाह ताला सबको अपनी हिफ्ज़ो ईमान में रखे और अपनी रहमतों का नज़ूल जारी सारी रखे। अभी जी हम अलीपुर चट्ठा से गुजर रहे हैं जी, और बेगचक क्लास के करीब एक गाँव है जी, काफ़ी फेमस। तो उधर जो है चौधरी नसर चीमा साहब जी, मरूफ समाजी सियासी शख्सियत हैं वो, और बड़े ज़िम्मेदार पंजाब के जो बड़े ज़िम्मेदार हैं उनमें उनका शुमार होता है। उन्होंने एक स्टैंडर्ड का, इंटरनेशनल स्टैंडर्ड्स का एक जो है डेयरी फार्म जो है जी वो उधर रन कर रहे हैं। वो हम आज वो विज़िट करने जा रहे हैं। बेसिकली वो ऑस्ट्रेलियन काऊ और हॉलैंड दो तीन किस्म की, अभी जाके मज़ीद देखते हैं कि किस किस्म की उन्होंने ब्रीड्स रखी हुई हैं वहाँ पर। तो हम आज वो सारा इंशाल्लाह आपको एक्सप्लोर करवाएंगे, सारा विज़िट करवाएंगे, उसके बाद मज़ीद इसकी जो डिटेल है वो जो ऑनर है इसके जो नासिर चीमा साहब, उनसे हम नहीं हमारी अभी हम जाके इंटरव्यू करेंगे, उनसे बातचीत करेंगे इंशाल्लाह, और मज़ीद उनसे रहनमई लेंगे, अवेयरनेस लेंगे, और जितनी भी लेटेस्ट टेक्नोलॉजीज़ आ रही हैं किस तरीके से वो स्टैंडर्ड्स को मेंटेन करते हैं, तो वो सारी बेसिकली आपको अवेयरनेस और मालूम प्रोवाइड करना चाहिए। थैंक यू सो मच जी। चलें अब चलते हैं उसकी तरफ। When I wake up, feeling way too much, hoping I can work my way around. Know I made mistakes, promises I break, but I'm just a man.
ये डेयरी फार्म पे आ गए हैं और अभी जिन्होंने ये रखी हुई हैं और जो इनके डॉक्टर्स हैं उनसे इंटरव्यू लेंगे कि उनको क्या मेडिसिन देते हैं और किस तरह इनकी मिल्किंग होती है, सारा आपको दिखाएंगे टोटल। इरफान भाई खड़े हुए हैं इधर और ये इनके जो चीमा डेयरी फार्म है, ये इसका पहला व्यू है जो उनका हमें देखने को मिला है इधर। और अभी इरफान भाई इनका इंटरव्यू लेंगे तो वो इंशाल्लाह वो इंटरव्यू में मैं अपने व्लॉग के अंदर ऐड कर दूंगा ताकि आपको जो इंफॉर्मेटिव जो इसकी नॉलेज है डेयरी फार्म की, कौन हैंडल कर रहा है, कैसे कर रहा है, क्या चक्कर है, सब कुछ जो उनसे है ना इसी व्लॉग में आपको मिल जाएगा इंशाल्लाह। अंदर से जाके दिखाता हूँ आपको कि ये वाला जो शेड है ये ओपन एरिया के अंदर है, तो अभी मैं आपको अंदर से दिखाता हूँ कैसा लगता है ये। तो ये promises I break, but I'm just a man. मैं इरफान भिंडर ते तुसी वेख रहे हो जट टीवी। उम्मीद करने के सारे दोस्त खैरियत नाल होंगे, इस दुआ नाल कि अल्लाह ताला सारे नूं अपने हिफ्ज़ मान च रखे। जैसा कि जट टीवी दे फोरम तो मैं सारे दोस्तों नूं वादा किया सी ते अज हसबे वादा अज जनाब पंजाब दा डेयरी दे हवाले नाल और दुध दी प्रोडक्शन दे हवाले नाल साडा वड्डा डेयरी फार्म, उस अलावा पंजाब दे दूसरे नंबर ते वड्डा डेयरी फार्म अज तुहानूं असीं विजिट करवाएंगे, एक्सप्लोर करवाएंगे। तो जनाब आ फार्म है और जो फार्मर ने माशाल्लाह किसी तारफ के मुहताज नहीं, पंजाब की मारूफ समाजी सियासी शख्सियत जनाब चौधरी नासर चीमा ऑफ बेगचक, उन्होंने जनाब डेयरी फार्म है। आस्ट्रेलियन काउ का आम तौर पर तुम सुने होना, लेकिन अमेरिकन काउ की ब्रीड जी इतने उन्हें 650-750 तकरीबन जानवर है जी। तो असी मजीद इंशाल्लाह इन्फॉर्मेशन भी तुम्हें दाने, थोड़ा सारा विजिट करवाने, सारा एक्सप्लोर करवाने और मजीद जी जदीद फार्मिंग हो रही है जी लाइफ स्टॉक के इंशाल्लाह। वीडियो जी तो जिम्मे इस वादा मैं कहा इंशाल्लाह इंदी वीडियो मजीद भी लैके आते रहेंगे। आओ जनाब फार्म विजिट करने तो इन्होंने नाल गलबात करने तो ये बारे तो मजीद इंशाल्लाह इन्फॉर्मेशन देने कि किस तरीके प्रोडक्शन होंगी है दुध की और आखिर अपना इन्होंने डिजीज ने कि बीमारी किमें एक्सपोर्ट करवाई इन्हें इंपोर्ट की गावं, सारी इन्फॉर्मेशन इन्होंने को लेने। आओ जाके विजिट करने तो इन्हों गलबात करने, बहुत शुक्रिया। When I wake up, feeling way too much, hoping I can work my way around. Know I made mistakes, promises I break, but I'm just a man. क्या हाल चाल है भाई? हाँ, थोड़ा सा बताएंगे इसके बारे में कि ये है हमारे पास, ये कॉफ नर्सरी है, ये हमारे पास ये फ्रेश कॉफ्स हैं, ये तकरीबन 5-7 डेज के ठीक हो गए। इससे बड़े होते हैं तो हम उधर शिफ्ट कर देते हैं, इससे थोड़ी सी बड़ी है ठीक हो गया वो मतलब सकनी करते हैं फीडर के लिए, उसके बाद इधर आ जाते हैं उनको भी फीडर से भी इनको जिनकी दो चीज़ें हैं इनको एक सकनी भी करवाते हैं फीडर से, उसके बाद हम कॉफ स्टार्टर शिफ्ट करते हैं। इसके बाद ये जाती है जब ये 3 महीने छूट जाते हैं तो उनकी मीनिंग कर देते हैं, मीनिंग का मतलब ये है कि इनको ना डाइवर्ट कर देते हैं टूवर्ड द साइलेंट की तरफ या ग्रीन कलर घास की तरफ हिंदी का, फिर इसको उधर हमारा ग्रोवर है तो दूसरे कंट्रोल साइड में ठीक है ठीक। थैंक यू
तो ये इनकी छोटी सी नर्सरी है, इसमें ये कॉक के जो बच्चे होते हैं कैटल्स इन्हें कहते हैं, इनको रखते हैं इधर। और अब हम जा रहे हैं जो मिल्किंग काउज का जो शेड है ना उसकी तरफ, जो दूध वाली जो गायें रखी हुई हैं इन्होंने। तो जाने से पहले इधर इस तरह हम पाँव जो से अपने सैनिटाइज करेंगे जूतों को, ताकि अंदर कोई जरासीम वगैरह ना जाए हमारे साथ। और तीन चार जगह पे ऐसे हमको ने जो जूते हैं उनको सैनिटाइज करना पड़ता है और अपने फेस को कवर करना पड़ता है। फिर जो से अंदर अभी आपको जाके दिखाते हैं कि, और सारा कूलिंग सिस्टम बनाया हुआ उन्होंने, एसी सिस्टम है जिसमें गायों गायें रखी हुई हैं इन्होंने, काफ़ी सारे जो मिल्किंग काउज हैं वो रखी हुई हैं इन्होंने। जब बाद में पहले दिखाते हैं आपको किधर रखी हुई है, अंदर रखी हुई है। ये तो दूसरी साइड से है। I made mistakes, promises I break, but I'm just a man. तो पहले इन्होंने ये हमारे पाँव डिप करवाए हैं और अब जो उनसे हम अंदर जा रहे हैं। टेम्परेचर लेवल करने के लिए इन्होंने लगाया हुआ है, और ये सारा अंदर जो सा निज़ाम है इनका, और ये बड़े मवेशी हैं और इनकी ये मिल्किंग करते हैं। जो पहले हमने देखे थे वो ब्रीडिंग वाला जो सा सेक्शन था। मेरा डॉक्टर राणा तकीर बाबर जी, अस्सलाम वालेकुम जी। जी अभी राणा तकीर बाबर साहब जो जनाब हमें ज्वाइन करेंगे और अभी डिटेल में हमें ब्रीफ करेंगे कि जो कंट्रोल शेड होता है डेरी का काऊ का, किस तरीके से मेंटेन करते हैं और किस तरीके से इसको जो गाय है वो कितनी क्वांटिटी में, इसकी प्रोडक्शन कितनी है, उस हवाले से मज़ीद इनसे इंशाल्लाह बातचीत करते हैं। उसने चलो जनाब अपना एक दफ़ा फिर वेलकम कहने हैं, तो सानू जनाब ज्वाइन किया राणा तकीर बाबर साहब माशाल्लाह वेटनरी डॉक्टर ने। उस अलावा जनाब अपना मावन खसूसी जनाब अज का स्पेशल से शुक्रगुजार जनाब चौधरी रिजवान अशरफ खोकर साहब के, जनाब फरमान अली साहब ने सारिया चीज़ों इतने मैनेज करते हैं चीमा डेयरी फार्म में। तो असं मजीद डॉक्टर साहब तो स्टार्ट लवेंगे कि डॉक्टर साहब साड़ी रहनमई फरमाओ कि एक जनरल सानू ब्रीफिंग दो कि तुहाडा जिहड़ा डेयरी फार्म है इन्हां दे जानवर किन्ने ने, उस अलावा किन्ने एरिए ते वे उहदा कंट्रोल शैड हुंदा है, ਇਹਦੇ ਵਿੱਚ ਬੇਸਿਕ ਕਿੰਨਾ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਔਰ ਤੁਸੀਂ ਕਿਵੇਂ ਮੇਨਟੇਨ ਕਰਦੇ ਹੋ? ਜੀ ਬਿਸਮਿਲ੍ਲਾ ਰਹਿਮਾਨ ਸਭ ਤੋਂ ਪਹਿਲੇ ਕਿ ਸਾਡੇ ਕੋਲ ਤਕਰੀਬਨ 600 ਪਲੱਸ ਜਾਨਵਰ ਨੇ, ਉਹਦੇ ਅੰਦਰ ਕੁਝ ਲੋਕਲ ਨੇ, ਬਾਕੀ ਸਾਰੇ ਅਮੈਰੀਕਨ ਹੋਸਟੀਨ ਫਰੀਜ਼ ਇਨ ਅਮੈਰੀਕਾ ਤੋਂ ਇੰਪੋਰਟ ਨੇ। ਇੱਕ ਸ਼ਿਪਮੈਂਟ ਸਾਡੀ ਪਹਿਲੀ ਆਈ ਸੀ ਤਕਰੀਬਨ 150 ਜਾਨਵਰਾਂ ਦੀ, ਇੱਕ ਸ਼ਿਪਮੈਂਟ ਸਾਡੀ ਹੁਣ ਤਕਰੀਬਨ 4-5 ਮਹੀਨੇ ਪਹਿਲੇ ਆਈ ਹੈ, ਉਹ ਵੀ ਤਕਰੀਬਨ ਇਤਨੇ ਜਾਨਵਰਾਂ ਦੀ ਆਈ ਹੈ। ਇਸ ਤਰ੍ਹਾਂ ਉਹਨਾਂ ਦੀ ਬਛੜੀਆਂ ਵਗੈਰਾ ਪਾ ਕੇ ਕੋਈ ਸਾਡੇ ਕੋਲ 600 ਪਲੱਸ ਜਾਨਵਰ ਹੁਣ ਬਣ ਜਾਂਦੇ ਨੇ। ਪੰਜਾਬ ਦੇ ਕਿੰਨੇ ਨੰਬਰ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਡੇਅਰੀ ਫਾਰਮ? ਇਹਦੀ ਇੱਕ ਆਪਣੀ ਪਹਿਚਾਨ ਹੈ, ਪੰਜਾਬ 'ਚ ਬਹੁਤ ਅੱਛੇ ਵੱਡੇ ਵੱਡੇ ਫਾਰਮ ਨੇ, ਲੇਕਿਨ ਸਾਡਾ ਚੀਮਾ ਡੇਅਰੀ ਫਾਰਮ ਇੱਕ ਮੁਨਫਰਦ ਹੈਸੀਅਤ ਰੱਖਦਾ ਕਿਉਂਕਿ ਇੱਕ ਕੰਟਰੋਲ ਸ਼ੈੱਡ ਹੈ, ਜੋ ਕਿ ਸਭ ਤੋਂ ਪਹਿਲਾ ਪਾਕਿਸਤਾਨ ਦਾ ਕਾਮਯਾਬ ਸਭ ਤੋਂ ਵੱਡਾ ਕੰਟਰੋਲ ਸ਼ੈੱਡ ਹੈ। ਇੰਟਰਨੈਸ਼ਨਲ ਸਟੈਂਡਰਡ ਸਾਰੇ ਮੇਨਟੇਨ ਰੱਖੇ ਜਾਂਦੇ? ਅਲਹਮਦੁਲਿਲਾ ਇੰਟਰਨੈਸ਼ਨਲ ਸਟੈਂਡਰਡ ਸੇ ਸਾਰਾ ਯੂਰੋਪੀਅਨ ਸਿਸਟਮ ਦੇ ਮੁਤਾਬਕ ਇਸ ਸਿਸਟਮ ਇੰਟਰਨੈਸ਼ਨਲ ਸਟੈਂਡਰਡ ਦੇ ਵਿੱਚ ਤੁਸੀਂ ਕੀ ਮੇਨਟੇਨ ਰੱਖਦੇ ਹੋ ਉਹਦੇ ਵਿੱਚ? ਜੇ ਟੈਂਪਰੇਚਰ ਹੈ ਕਿ ਸਭ ਤੋਂ ਮੇਨ ਚੀਜ਼ ਕੋ ਕੰਫਰਟ ਹੁੰਦੀ ਜੀ।
ਅਸੀਂ ਗਾਂ ਨੂੰ ਪੁਰਸਕੂਨ ਰੱਖਣਾ ਹੈ ਤਾਂ ਕਿ ਜਿੰਨੇ ਵੀ ਯੂਰਪੀਅਨ ਕੰਟਰੀਜ਼ ਨੇ ਉਹ ਕਹਿੰਦੇ ਨੇ ਕਿ ਜਦ ਤੱਕ ਤੁਸੀਂ ਜਾਨਵਰ ਨੂੰ ਪੁਰਸਕੂਨ ਰੱਖੋਗੇ ਉਹ ਆਪਣੀ ਮੈਕਸੀਮਮ ਆਊਟਪੁੱਟ ਤੁਹਾਨੂੰ ਦੇਗਾ। ਜਦੋਂ ਅਸੀਂ ਜਾਨਵਰ ਨੂੰ ਸਕੂਨ 'ਚ ਰੱਖਾਂਗੇ ਜੂਨ ਜੁਲਾਈ ਅਗਸਤ ਇਹਨਾਂ ਮਹੀਨਿਆਂ ਦੇ ਅੰਦਰ ਅਸੀਂ ਮੈਕਸੀਮਮ ਜਾਨਵਰ ਤੋਂ ਆਊਟਪੁੱਟ ਲੈ ਲਵਾਂਗੇ। ਸਕੂਨ ਤੋਂ ਮੁਰਾਦ ਮੇਰਾ ਖਿਆਲ ਮੈਂ ਜਦੋਂ ਸਮਝ ਰਿਹਾ ਕਿ ਟੈਂਪਰੇਚਰ ਨੂੰ ਬੇਸਿਕ ਜਿਹੜਾ ਨਾ ਜੀ ਉਹ ਫੋਕਸ ਕਰਨਾ ਟੈਂਪਰੇਚਰ ਤੇ ਹਿਊਮਿਡਿਟੀ ਹੁੰਦੀ ਉਹਨੂੰ ਮੇਨਟੇਨ ਰੱਖਣਾ। ਜੀ ਗੁਜਰਾਂਵਾਲਾ ਰੀਜਨ ਦੇ ਅੰਦਰ ਹਿਊਮਿਡਿਟੀ ਨੂੰ ਮੈਨੇਜ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਹੈ। ਹਿਊਮਿਡਿਟੀ ਕਿੰਨੀ ਚਾਹੀਦੀ ਹੈ ਟੈਂਪਰੇਚਰ ਕਿੰਨਾ ਚਾਹੀਦਾ ਹੈ? ਇਹ ਇੱਕ ਇਹਨਾਂ ਦਾ ਟੈਂਪਰੇਚਰ ਹਿਊਮਿਡਿਟੀ ਇੰਡੈਕਸ ਹੁੰਦਾ ਹੈ ਜੋ ਕਿ ਇੱਕ ਕੋ ਕੰਫਰਟ ਦੇ ਅੰਦਰ ਆ ਜਾਂਦਾ ਹੈ ਜਿਹਦੀ ਰੇਂਜ ਹੁੰਦੀ ਹੈ 70 60 65 ਇਸ ਤਰ੍ਹਾਂ ਦਾ। ਹਿਊਮਿਡਿਟੀ ਜੀ ਟੈਂਪਰੇਚਰ ਹਿਊਮਿਡਿਟੀ ਦੋਨਾਂ ਦੀ ਵੈਲਿਊ ਹੁੰਦੀ ਬਿਹਤਰ ਜੀ। ਅਗਰ ਉਸ ਰੇਂਜ ਦੇ ਅੰਦਰ ਰਹੇ ਤੇ ਜਾਨਵਰ ਬਹੁਤ ਜ਼ਿਆਦਾ ਪੁਰਸਕੂਨ ਹੁੰਦਾ ਹੈ। ਫਿਰ ਉਹਦੀ ਡਿਫਰੈਂਟ ਵੈਲਿਊਜ਼ 75 80 ਤੇ ਕ੍ਰਾਸ ਕਰਦੇ ਜਾਓਗੇ ਉਤਨਾ ਜਾਨਵਰ ਅਨਕੰਫਰਟੇਬਲ ਹੁੰਦਾ ਜਾਏਗਾ। ਜਿਸ ਤਰ੍ਹਾਂ ਜਾਨਵਰ ਅਨਕੰਫਰਟੇਬਲ ਹੋਏਗਾ ਤੁਹਾਡੀ ਪ੍ਰੋਡਕਸ਼ਨ ਕਮ ਹੁੰਦੀ ਜਾਏਗੀ, ਡੈਫੀਨੇਟਲੀ ਫਾਰਮ ਫਿਰ ਖਸਾਰੇ 'ਚ ਚਲਾ ਜਾਏਗਾ। ਅੱਛਾ, ਕੈਟਾਗਰੀ ਵਾਈਜ਼ ਟੈਂਪਰੇਚਰ ਹਿਊਮਿਡਿਟੀ ਨੂੰ ਮੇਨਟੇਨ ਰੱਖਣ ਦੀ ਜ਼ਰੂਰਤ ਹੁੰਦੀ ਕਿਉਂਕਿ ਮੈਂ ਵੇਖ ਰਿਹਾ ਕਿ ਜਿਹੜੀਆਂ ਵੱਛੀਆਂ ਸਨ ਬਾਹਰ ਇਹਨਾਂ ਦੀ ਏਜ ਥੋੜੀ ਸੀ, ਅਜੇ ਪ੍ਰੈਗਨੈਂਟ ਨਹੀਂ ਸਨ, ਉਹਨਾਂ ਦਾ ਤੁਸੀਂ ਅਲੱਗ ਸ਼ੈੱਡ ਬਣਾਇਆ ਜਿਹੜੀ ਆਪਣਾ ਮਿਲਕਿੰਗ ਵਾਸਤੇ ਤੁਸੀਂ ਉਹਨਾਂ ਦਾ ਅਲੱਗ ਸਿਸਟਮ। ਹਰ ਗਰੁੱਪ ਦੀ ਪ੍ਰੋਡਕਸ਼ਨ ਵਾਈਜ਼ ਏਜ ਵਾਈਜ਼ ਰਿਕੁਆਇਰਮੈਂਟ ਡਿਫਰੈਂਟ ਨੇ, ਹਰ ਜਾਨਵਰ ਦੀ ਖੁਰਾਕ ਡਿਫਰੈਂਟ ਹੈ, ਉਹਦੀ ਆਊਟਪੁੱਟ ਡਿਫਰੈਂਟ ਹੈ। ਜਿਸ ਤਰ੍ਹਾਂ ਹੀਫਰਸ, ਗਰੋਵਰ, ਕਾਫ ਵਗੈਰਾ ਨੇ ਉਹਨਾਂ ਦੀ ਰਿਕੁਆਇਰਮੈਂਟ ਹੋਰ ਨੇ, ਉਹਨਾਂ ਦਾ ਇਨਵਾਇਰਮੈਂਟ, ਟੈਂਪਰੇਚਰ, ਹਿਊਮਿਡਿਟੀ ਸਭ ਕੁਝ ਡਿਫਰੈਂਟ ਚਾਹੀਦਾ ਹੈ। ਇਹਨਾਂ ਨੂੰ ਹਾਈ ਪ੍ਰੋਡਿਊਸਿੰਗ ਨੂੰ ਜੋ ਕਿ ਸਾਡੇ ਕੋਲ 80 90 70 ਲੀਟਰ ਜੋ ਜਾਨਵਰ ਦਿੰਦੇ ਨੇ ਉਹਨਾਂ ਦਾ ਇਨਵਾਇਰਮੈਂਟ ਟੋਟਲੀ ਡਿਫਰੈਂਟ ਰਿਕੁਆਇਰਡ ਹੁੰਦਾ ਹੈ। ਕਿਉਂਕਿ ਸਾਡੇ ਜ਼ਿਆਦਾਤਰ ਵੀਵਰ ਜਿਹੜੇ ਨੇ ਉਹ ਯਾਨੀ ਕਿ ਲੇਮੈਨ, ਉਹਨਾਂ ਨੂੰ ਜ਼ਿਆਦਾ ਫਸਟ ਟਾਈਮ ਹੀ ਯਾਨੀ ਕਿ ਉਹਨਾਂ ਨੂੰ ਮੈਂ ਮਾਲੂਮਾਤੀ ਵੀਡੀਓ ਯਾਨੀ ਕਿ ਉਹਨਾਂ ਤੱਕ ਜਿੰਨਾ ਤੱਕ ਪਹੁੰਚ ਰਹੀ ਹੈ ਤੁਸੀਂ ਆਫ, ਉਸ ਤੋਂ ਬਾਅਦ ਦਾ ਤੁਹਾਡਾ ਸਟੈਪ ਬਾਏ ਸਟੈਪ ਜਿਹੜੇ ਆਮ ਸਾਦਾ ਲੈਂਗੁਏਜ ਦੇ ਵਿੱਚ ਜਿਹੜਾ ਤੁਹਾਡਾ ਸਟੈਪ ਬਾਏ ਸਟੈਪ ਹੈ ਉਹਨਾਂ ਦਾ ਇਨਵਾਇਰਮੈਂਟ ਦੇ ਔਰ ਉਹਦੀ ਕੇਅਰ ਦੇ ਮੁਤਲਕ ਔਰ ਉਹਨਾਂ ਦੀ ਡਾਇਟ ਟੈਂਪਰੇਚਰ ਦੇ ਮੁਤਲਕ ਉਹ ਪਲੀਜ਼ ਜ਼ਰਾ ਸਟੈਪ ਬਾਏ ਸਟੈਪ ਕਰੋ। ਫਿਰ ਮਿਲਕਿੰਗ ਪਾਰਲਰ ਲਾਉਣਾ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਬੱਚਾ ਪੈਦਾ ਹੁੰਦਾ ਹੈ ਉਹਦੀ ਰਿਕੁਆਇਰਮੈਂਟ ਇੱਕ ਲਿਕੁਇਡ ਫੀਡ ਹੁੰਦੀ, ਉਸ ਤੋਂ ਬਾਅਦ ਜਿਸ ਤਰ੍ਹਾਂ ਉਹਦੀ ਉਮਰ ਵੱਡੀ ਹੁੰਦੀ ਜਾਏਗੀ ਕੋਸ਼ਿਸ਼ ਹੁੰਦੀ ਸੋਲਿਡ ਫੀਡ 'ਤੇ ਆ ਜਾਏ। ਜਿੰਨੀ ਜਲਦੀ ਉਹ ਸੋਲਿਡ ਫੀਡ 'ਤੇ ਆਏਗਾ ਉਹਦਾ ਮੈਦਾ ਜੋ ਹੈ ਅੱਛਾ ਕੰਮ ਕਰੇਗਾ। ਜਦੋਂ ਮੈਦਾ ਅੱਛਾ ਕੰਮ ਕਰੇਗਾ ਤਾਂ ਉਹ ਦੁੱਧ ਦੀ ਬੱਚਤ ਹੋ ਜਾਏਗੀ ਜੋ ਕਿ ਕੰਸਨਟ੍ਰੇਟ ਵੰਡਾ ਜਿਹਨੂੰ ਅਸੀਂ ਕਹਿੰਦੇ ਉਹ ਇੱਕ ਸਸਤੀ ਗਜ਼ਾ ਜੇ ਉਹਦੇ ਤੋਂ ਤਾਕਤ ਵੀ ਉਹ ਜ਼ਿਆਦਾ ਪਕੜੇਗਾ, ਜਿਹੜਾ ਇੱਕ ਬਾਡੀ ਵੇਟ ਗੇਨ ਜਿਹੜੀ ਸਾਡੇ ਟਾਰਗੇਟ ਹੁੰਦੇ ਨੇ ਉਹ ਪੂਰੇ ਹੋ ਜਾਂਦੇ ਨੇ। ਉਸ ਤੋਂ ਬਾਅਦ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਦੁੱਧ ਤੂੰ ਜਲਦੀ ਜਲਦੀ ਲਿਕੁਇਡ ਤੋਂ ਸੋਲਿਡ ਫੀਡ 'ਤੇ ਆਏ, ਸੋਲਿਡ ਫੀਡ ਤੂੰ ਜਿੰਨੀ ਜਲਦੀ ਜ਼ਿਆਦਾ ਉਹ ਖਾਏਗਾ ਫਿਰ ਅਸੀਂ ਉਹਦਾ ਦੁੱਧ ਵੀ ਖਤਮ ਕਰ ਦਾਂਗੇ। ਪਹਿਲੀ ਸਟੇਜ 'ਤੇ ਉਹ ਕਾਫ ਹੋਏਗਾ, ਉਹਨੂੰ ਬਛੜਾ ਬਛੜੀ ਕਹੀਦਾ ਜੇ, ਉਹਦੇ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜਾਏਗਾ ਫਿਰ ਉਹਨੂੰ ਗਰੋਵਰ ਕਹਾਂਗੇ, ਜਦੋਂ ਅਸੀਂ ਉਹਦਾ ਦੁੱਧ ਬੰਦ ਕਰਕੇ ਉਹਦੀ ਮੈਕਸੀਮਮ ਗਰੋਥ ਦੀ ਤਰਫ ਚਲੇ ਜਾਵਾਂਗੇ। ਗਰੋਵਰ ਸਟੇਜ ਤੋਂ ਬਾਅਦ ਉਹ ਜਨਾਬ ਉਸ ਤੋਂ ਅਗਲੀ ਸਟੇਜ 'ਚ ਹੀਫਰ ਵਾਲੀ ਸਟੇਜ 'ਤੇ ਚਲਾ ਜਾਏਗਾ। ਹੀਫਰ ਦੇ ਅੰਦਰ ਹੀ ਜਾ ਕੇ ਉਹ ਪ੍ਰੈਗਨੈਂਟ ਹੀਫਰ ਅਤੇ ਨੋਨ ਪ੍ਰੈਗਨੈਂਟ ਹੀਫਰ ਲੈਦਾ ਲੈਦਾ ਹੋ ਜਾਣਗੀਆਂ, ਫਿਰ ਉਹ ਜਦੋਂ ਬੱਚਾ ਦੇਗੀ ਫਿਰ ਉਹ ਜਨਾਬ ਉਸ ਤੋਂ ਬਾਅਦ ਉਹ ਗਾਂ ਬਣ ਜਾਏਗੀ, ਉਦੋਂ ਫਿਰ ਉਹਨੂੰ ਹੀਫਰ ਨਹੀਂ ਕਹਾਂਗੇ ਆਪਾਂ। ਜੀ ਬਿਹਤਰ ਜੀ ਬਿਹਤਰ। ਅੱਛਾ ਤੁਸੀਂ ਆਹ ਦੱਸੋ ਕਿ ਆਪਣਾ ਆਹ ਜਿਹੜਾ ਤੁਹਾਡਾ ਮਿਲਕਿੰਗ ਪਾਰਲਰ ਦਾ ਡਿਪਾਰਟਮੈਂਟ ਹੈ ਇਹਦੇ ਵਿੱਚ ਕਿੰਨੇ ਟਾਈਮ ਤੁਸੀਂ ਮਿਲਕਿੰਗ ਕਰਦੇ ਹੋ? ਤੁਹਾਡੀ ਦੁੱਧ ਦੀ ਐਵਰੇਜ ਕੀ ਹੈ ਜੀ? ਤੁਹਾਡੇ ਮੈਕਸਿਮਮ ਪ੍ਰੋਡਕਸ਼ਨ ਵਾਲੇ ਜਾਨਵਰ ਨੇ 3 ਟਾਈਮਸ ਦਾ ਡੇ ਮਿਲਕਿੰਗ ਜੇ ਇਹਨਾਂ ਦੀ, ਸਵੇਰ 4 ਵਜੇ, ਦੁਪਹਿਰ 12 ਵਜੇ ਤੇ ਰਾਤ ਨੂੰ 8 ਵਜੇ। ਸਾਡੇ ਤਕਰੀਬਨ ਕੋਈ 210 ਜਾਨਵਰ ਨੇ ਤੇ 210 ਜਾਨਵਰਾਂ ਵਾਸਤੇ ਸਾਨੂੰ ਕੋਈ ਤਕਰੀਬਨ 3.5 ਘੰਟੇ ਲੱਗ ਜਾਂਦੇ ਨੇ ਓਵਰਆਲ ਮਿਲਕਿੰਗ ਤੇ ਸੀਆਈਪੀ ਤੱਕ। ਕਿਹੜਾ ਟਾਈਮ ਜਿਹੜਾ ਮਤਲਬ 3 ਟਾਈਮ ਹੁੰਦੀ ਹੈ ਜੀ? ਸਵੇਰ ਕਿਸ ਟਾਈਮ ਕਰਦੇ ਹੋ? ਪਹਿਲੀ ਸਵੇਰ 4 ਵਜੇ, ਦੁਪਹਿਰ ਨੂੰ 12 ਵਜੇ, ਰਾਤ ਨੂੰ 8 ਵਜੇ। 8 ਵਜੇ ਜੀ। ਤੇ ਤੁਹਾਡੀ ਐਵਰੇਜ ਕੀ ਹੈ ਜਨਾਬ? ਐਵਰੇਜ ਸਾਡੀ ਤਕਰੀਬਨ 29-30 ਦੇ ਕਰੀਬ ਬਣ ਜਾਂਦੀ ਹੈ ਅੱਜ ਕੱਲ ਦੇ ਮੌਸਮ ਦੇ। ਅੱਛਾ ਤੁਸੀਂ ਆਪ ਇਹਨੂੰ ਜ਼ਰਾ ਥੋੜੀ ਰਹਿਨਮਾਈ ਫਰਮਾਓ ਵੀਅਰਸ ਨੂੰ ਕਿ ਆਮ ਤੌਰ ਤੇ ਜਿਹੜਾ ਕਨਸੈਪਟ ਹੈ ਨਾ ਜੀ ਕਾਊ ਡੇਰੀ ਕੰਟਰੋਲ ਸ਼ੈੱਡ ਹੈ, ਉਹਦੇ 'ਚ ਆਸਟ੍ਰੇਲੀਅਨ ਗਾਏ ਹਮੇਸ਼ਾ ਜ਼ਿਹਨ 'ਚ ਆਉਂਦੀ, ਮਾਇੰਡ 'ਚ ਆਉਂਦੀ, ਲੇਕਿਨ ਮੈਂ ਇੱਥੇ ਵੇਖਿਆ ਤੁਹਾਡੀ ਟੋਟਲ ਬਰੀਡ ਜਿਹੜੀ ਅਮੈਰੀਕਨ ਜੀ ਇਹਦੀ ਕੀ? ਗਲਤ ਕਨਸੈਪਟ ਹੈ, ਅਸਲ 'ਚ ਜਦੋਂ ਵੀ ਕੰਟਰੋਲ ਸ਼ੈੱਡ ਦੇ ਬਾਰੇ 'ਚ ਆਏਗਾ ਅਮੈਰੀਕਨ ਐਨੀਮਲਸ ਦੇ ਬਾਰੇ 'ਚ, ਖਾਸ ਤੌਰ 'ਤੇ ਚੀਮਾ ਡੇਰੀ ਨੂੰ ਲੈ ਕੇ ਜਦੋਂ ਵੀ ਅਮੈਰੀਕਨ ਐਨੀਮਲ ਦੇ ਬਾਰੇ 'ਚ ਲੋਕ ਸੋਚਦੇ ਨੇ ਉਹਨਾਂ ਦੇ ਜ਼ਿਹਨ 'ਚ ਇੱਕ ਚੀਮਾ ਡੇਰੀ ਫਾਰਮ ਹੀ ਆਉਂਦਾ। ਲੋਕ ਗਾਏ ਬਗਾਏ ਲੋਕ ਮੁਖਤਲਿਫ ਇੰਟਰਨੈਟ 'ਤੇ ਸੋਸ਼ਲ ਮੀਡੀਆ 'ਤੇ ਰਾਬਤਾ ਕਰਦੇ, ਉਹ ਪੁੱਛਦੇ ਨੇ ਕਿ ਆਇਆ ਕਿ ਅਮੈਰੀਕਨ ਐਨੀਮਲ ਸਿਰਫ ਕੰਟਰੋਲ ਸ਼ੈੱਡ ਦੇ ਜਾਨਵਰ ਨੇ? ਐਸਾ ਨਹੀਂ ਹੈ, ਸਿਰਫ ਅਮੈਰੀਕਨ ਐਨੀਮਲਸ ਵਾਸਤੇ ਨਹੀਂ, ਕਿਉਂਕਿ ਉਹ ਮੈਕਸੀਮਮ ਪ੍ਰੋਡਕਸ਼ਨ ਵਾਲੇ ਨੇ, ਉਹਨਾਂ ਨੂੰ ਅਲੱਗ ਇਨਵਾਇਰਮੈਂਟ ਚਾਹੀਦਾ। ਜਦੋਂ ਜਾਨਵਰ ਥੋੜ੍ਹੀ ਪ੍ਰੋਡਕਸ਼ਨ ਵਾਲਾ ਹੋ ਜਾਏਗਾ ਉਹਨੂੰ ਅਲੱਗ ਇਨਵਾਇਰਮੈਂਟ ਚਾਹੀਦਾ, ਜਦੋਂ ਬਿਲਕੁਲ ਪ੍ਰੋਡਕਸ਼ਨ ਨਹੀਂ ਦੇਗਾ ਉਹਨੂੰ ਅਸੀਂ ਆਮ ਜਗ੍ਹਾ 'ਤੇ ਵੀ ਰੱਖ ਸਕਦੇ ਹਾਂ, ਥੋੜ੍ਹੇ ਜ਼ਿਆਦਾ ਟੈਂਪਰੇਚਰ 'ਚ ਵੀ ਈਜ਼ੀਲੀ ਸਰਵਾਈਵ ਕਰ। ਡੇਰੀ ਕੰਟਰੋਲ ਸ਼ੈੱਡ ਜਿਹੜੀ ਬਰੀਡਸ ਨੇ ਜੀ, ਟੌਪ ਦੀਆਂ ਜਿਹੜੀ ਬਰੀਡਸ ਨੇ ਆਸਟ੍ਰੇਲੀਆ ਨੇ, ਹਾਲੈਂਡ ਹੈ ਔਰ ਅਮਰੀਕਾ ਜੀ, ਤੇ ਤੁਸੀਂ ਕਿਹਨੂੰ ਰეკਮੈਂਡ ਕਰਦੇ ਹੋ ਕਿਹੜੀ ਪ੍ਰੋਡਕਸ਼ਨ ਦੇ ਵਿੱਚ? ਮੈਂ ਪਿਛਲੇ 2 ਸਾਲ ਤੋਂ ਚੀਮਾ ਡੇਰੀ ਨੂੰ ਮੈਨੇਜ ਕਰ ਰਿਹਾ, ਮੇਰੇ ਖਿਆਲ 'ਚ ਅਮਰੀਕਨ ਜੋ ਬਰੀਡ ਹੈ ਨਾ ਸਭ ਤੋਂ ਅੱਛੀ ਬਰੀਡ, ਸਭ ਤੋਂ ਟੌਪ ਦੀ ਬਰੀਡ ਹੈ, ਮਾਸ਼ਾਅੱਲਾ ਬਹੁਤ
शर्मवाद इस तरह ने कि कुछ तो ऐसी डिजीज ने जी आउटब्रेक बन के आ जाए ने, जिस तरह अजकल एक कोविड 19 का सीजन चल रहा है, इस तरह जानवर के अंदर मूँह खुर की बीमारी, गलघोटू हो गया, एक चौड़े मार मशहूर मशहूर बीमारियां ने, बिल्कुल सेम डिजीज है, सब कुछ सेम होंदा, तो असं तदारक कर लें कि असं उन्होंने अंदर वैक्सीनेशन वगैरह कर लें, लेकिन जिहड़ियां कुछ होर बीमारियां ने, लेमनेस हो गई, कुछ बच्चों की बीमारियां हो गई जिन्हों का साढ़े को वैक्सीन वगैरह पाकिस्तान इंपोर्ट नहीं होंगी, नहीं बनती ना उसी लगा सकते हैं, फिर गायब गायब मोर्टैलिटी जी 5% 7% तक फार्म के अंदर आ ही जाती जी इतनी डाइट के हवाले साइलेज है, ਸਾਲੇਜ ਤੁਸੀਂ ਸਾਰਾ ਟੋਟਲ ਕੰਸਲਟ ਸਾਲੇਜ ਤੇ ਕਰ ਰਹੇ ਹੋ ਕਿ ਉਸ ਤੋਂ ਇਲਾਵਾ ਦੇਸੀ ਜਿਹੜਾ ਚਾਰਾ ਕੁੱਤਰ ਕੇ ਉਹ ਵੀ ਤੁਸੀਂ ਇਹਨਾਂ ਨੂੰ ਅਸੀਂ ਫਿਲਹਾਲ ਗਰਮੀਆਂ ਦਾ ਤੇ ਕੋਈ ਚਾਰਾ ਇਸਤੇਮਾਲ ਨਹੀਂ ਕੀਤਾ ਹਾਈ ਪ੍ਰੋਡਿਊਸਰ ਵਾਸਤੇ, ਤੇ ਸਰਦੀਆਂ ਦੇ ਅਸੀਂ ਬਸੀਮ ਤੇ ਲੂਸਨ ਅੱਛੀ ਗਜ਼ਾਇਤ ਵਾਲੇ ਨੇ, ਅੱਛੇ ਚਾਰੇ ਨੇ, ਫਰੈਸ਼ ਫਰੈਸ਼ ਗ੍ਰੀਨ ਫੋਡਰ ਜੋ ਹੈ ਉਹ ਅਸੀਂ ਪੂਰੀ ਸਰਦੀਆਂ ਬਸੀਮ ਤੇ ਲੂਸਨ ਯੂਜ਼ ਕਰਨੇ ਆ, ਇਸ ਤੋਂ ਇਲਾਵਾ ਸਾਇਲੇਜ ਤੂੜੀ ਵਗੈਰਾ ਹੋ ਗਿਆ ਤੇ ਆਪਣਾ ਵੰਡਾ TMR ਬਣਾ ਕੇ 600-700 ਜਾਨਵਰ ਨੂੰ ਪਾਲਣ ਵਾਸਤੇ ਲੇਬਰ ਜਿਹੜੀ ਤੁਹਾਡੇ ਮੈਂ ਲੇਬਰ ਕਾਲੋ ਨਹੀਂ ਵੇਖੀ, ਲੇਬਰ ਕਿੰਨੀ ਤੁਹਾਡੀ ਯਾਨੀ ਕਿ ਇਹ ਮੇਰੇ ਕੋਲ 650 ਜਾਨਵਰ ਵਾਸਤੇ ਤਕਰੀਬਨ 21 ਬੰਦੇ ਨੇ ਜੋ ਪੂਰੇ ਫਾਰਮ ਨੂੰ ਤੇ ਰਾਤ ਦਿਨ ਸਾਰੇ ਮੈਨੇਜ ਕਰ ਰਹੇ ਨੇ, ਲੇਕਿਨ ਨਾ ਵੀਵਰ ਤੁਸੀਂ ਅਗਰ ਜੱਟ ਕੇ ਫਾਰਮ ਵੇਖੀਏ, ਤੁਸੀਂ ਅਗਰ ਜੱਟ ਕੇ ਮੱਝਾਂ ਗਾਵਾਂ ਦੇਖੋ ਤੇ 15-15-20 ਬੰਦੇ ਉਹਨਾਂ ਰੱਖੇ ਨੇ, ਉਹ ਮੇਨ ਵਜ੍ਹਾ ਇਹ ਹੀ ਜੇ ਕਿ ਜਦੋਂ ਤੁਸੀਂ ਇੱਕ ਚੀਜ਼ ਦੀ ਆਸਾਨੀ ਦੀ ਤਰਫ ਨਹੀਂ ਆਓਗੇ, ਉਹਨੇ ਮਸ਼ੀਨਰੀ ਅੱਲਾ ਪਾਕ ਨੇ ਪੈਦਾ ਕਰ ਦਿੱਤੀ ਹੈ, ਤੁਸੀਂ ਮਸ਼ੀਨਰੀ ਤੇ ਆਓ, ਹੁਣ 650 ਬੰਦਿਆਂ ਵਾਸਤੇ ਸਿਰਫ ਮੈਂ 3 ਬੰਦੇ ਰੱਖੇ ਨੇ ਜਿਹੜੇ ਖੁਰਾਕ ਪਾਉਂਦੇ ਨੇ, ਅਗਰ ਝਟਕਾ ਬੰਦਾ ਹੋਵੇ ਤੇ ਉਹਨੇ 50 ਬੰਦੇ ਵੀ ਰੱਖਣ ਦੇ ਪੂਰੇ ਨਹੀਂ ਆਣਗੇ, ਸਾਰਾ ਦਿਨ ਪੱਠੇ ਵੱਢ ਵੱਢ ਲਿਆ ਲਿਆ ਕੁਤਰ ਕੁਤਰ ਥੱਕ ਜਾਣਗੇ। ਗਰਮੀ ਦੇ ਵਿੱਚ ਤਾਂ ਤੁਸੀਂ ਟੈਂਪਰੇਚਰ ਨੂੰ ਮੇਨਟੇਨ ਰੱਖਿਆ, ਸਰਦੀ ਦੇ ਵਿੱਚ ਜਿਹੜਾ ਤੁਸੀਂ ਸਰਦੀ ਦੇ ਅੰਦਰ ਸਾਡੇ ਕੋਲ ਬੜਾ ਹੀ ਆਸਾਨ ਹੈ, ਅਗਰ ਸਾਨੂੰ ਬਾਹਰ ਜ਼ਿਆਦਾ ਅਗਰ ਡਿਊ ਜ਼ਿਆਦਾ ਹੋ ਰਹੀ ਹੋਵੇ ਤਾਂ ਅਸੀਂ ਜਾਨਵਰ ਨੂੰ ਅੰਦਰ ਕਰ ਲੈਂਦੇ ਹਾਂ, ਉਹਦੇ ਤੋਂ ਵੀ ਅਸੀਂ ਬਚਾਉਂਦੇ ਹਾਂ ਜਾਨਵਰ ਨੂੰ। ਉਹ ਹੀਟਰ ਦਾ ਕੋਈ ਸਿਸਟਮ ਅੰਦਰ ਨਹੀਂ, ਹੀਟਰ ਦਾ ਕੋਈ ਸਿਸਟਮ ਨਹੀਂ, ਜਾਨਵਰਾਂ ਦੀ ਆਪਣੀ ਹੀਟ ਜਾਨਵਰਾਂ ਦੀ ਇਤਨੀ ਹੋ ਜਾਂਦੀ, ਸਾਨੂੰ ਹੀਟ ਨਹੀਂ ਦੇਣੀ ਪੈਂਦੀ, ਲੇਕਿਨ ਸਾਨੂੰ ਉਹਨਾਂ ਦੇ ਅੰਦਰ ਜੋ ਅਮੋਨੀਆ ਗੈਸ ਵਗੈਰਾ ਹੋ ਜਾਂਦੀ ਉਹਨੂੰ ਕੱਢਣ ਵਾਸਤੇ ਸਾਨੂੰ ਕੁਛ ਪੱਖੇ ਚਲਾਉਣੇ ਪੈਂਦੇ ਨੇ ਗਰਮੀਆਂ ਦੇ ਅੰਦਰ। ਉਸ ਤੋਂ ਇਲਾਵਾ ਤੁਸੀਂ ਆਪਣਾ ਵੀ ਕੋਈ ਫੀਡ ਦੇ ਵਾਲਿਆਂ ਨੂੰ ਆਪਣਾ ਵੀ ਕੋਈ ਵੰਡਾ ਵਗੈਰਾ ਡਿਵੈਲਪ ਕੀਤਾ ਜਾਂ ਅਸੀਂ ਆਪਣੀ ਹੀ ਫੀਡ ਬਣਾਉਂਦੇ ਹਾਂ ਸਾਰੇ ਜਾਨਵਰਾਂ ਦੀ, TMR ਬਣਾਉਂਦੇ ਹਾਂ ਅਸੀਂ, ਕੋਈ ਵੰਡਾ ਪਰਚੇਜ਼ ਨਹੀਂ ਕਰਦੇ, ਅਤੇ ਉਹ ਮੁਖਲਿਫ ਇਨਗਰੀਡੀਅੰਟ ਮਾਰਕੀਟ ਤੋਂ ਪਿਓਰ ਅਤੇ ਅੱਛੇ ਟੌਕਸਿਨ ਫਰੀ ਲੈ ਕੇ, ਤੁਹਾਡਾ ਯਾਨੀ ਕਿ ਸਟੀਰਾਇਡਸ ਤੋਂ ਇਲਾਵਾ ਤੁਹਾਡਾ ਪਿਓਰ ਆਰਗੈਨਿਕ, ਸਟੀਰਾਇਡਸ ਤੇ ਅਸੀਂ ਜਾਨਵਰਾਂ ਨੂੰ ਟ੍ਰੀਟਮੈਂਟ 'ਚ ਵੀ ਰਿਕਮੈਂਡ, ਪਿਓਰ ਆਰਗੈਨਿਕ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਤੁਹਾਡਾ ਮਿਲਕ ਬੜੀ ਨੀਟ ਐਂਡ ਕਲੀਨ ਫੀਡ ਜਿਹੜੀ ਹੈ ਫੀਡ ਬਣ ਕੇ ਆਉਂਦੀ ਹੈ, ਚਾਹੇ ਉਹ ਸਾਇਲੇਜ ਹੋਵੇ ਚਾਹੇ ਉਹ ਗ੍ਰੇਨ ਹੋਵੇ, ਮੱਕੀ ਜੋ ਹੈ ਮਿਸਾਲ ਤੇ ਉਹ ਅਸੀਂ ਟੌਕਸਿਨ ਫਰੀ ਗ੍ਰੇਡ ਕੁਆਲਿਟੀ ਦੀ ਜਿਹੜੀ ਅਸੀਂ ਲੈਂਦੇ ਹਾਂ, ਮਿਨਰਲਸ ਸਭ ਤੋਂ ਅੱਛੇ ਟੌਪ ਕੁਆਲਿਟੀ ਦੇ ਅਸੀਂ ਜਾਨਵਰ ਲਈਦਾ। ਦੇਖੋ ਇੱਕ ਜਾਨਵਰ ਨੇ ਜਦੋਂ 80-90 ਲੀਟਰ ਦੇਣਾ ਨਾ, ਉਹਨੇ ਉਤਨਾ ਲੈਣਾ ਵੀ ਹੈ ਸਾਡੇ ਕੋਲ, ਜਦੋਂ ਅਸੀਂ ਉਹਨੂੰ ਰਿਕੁਆਇਰਮੈਂਟ ਨਹੀਂ ਦੇਵਾਂਗੇ ਤਾਂ ਉਹ ਉਤਨੀ ਪ੍ਰੋਡਕਸ਼ਨ ਨਹੀਂ ਦੇ ਸਕੇਗਾ, ਉਹ ਨੈਗੇਟਿਵ ਹੋ ਜਾਏਗਾ, ਨੈਗੇਟਿਵ ਹੋ ਕੇ ਐਕਸਪਾਇਰ ਹੋ ਜਾਏਗਾ, ਅਸੀਂ ਨਹੀਂ ਉਹਨੂੰ ਸੰਭਾਲ ਸਕਦੇ। ਇਹਦੀ ਜਿਹੜੀ ਦੁੱਧ ਜਿਹੜੀ ਤੁਹਾਡਾ ਦੁੱਧ ਮਤਲਬ ਕਿੰਨੇ ਲੀਟਰ ਡੇਲੀ ਦਾ ਦੁੱਧ ਹੈ ਜੀ? ਅੱਜ ਕੱਲ੍ਹ ਸਾਡਾ ਆਲਮੋਸਟ ਅਲਹਮਦੁਲਿਲਾ 6200 ਦੇ ਕਰੀਬ, 6200 ਦੇ ਕਰੀਬ ਜਿਹੜਾ ਦੁੱਧ ਹੈ। ਕਿਹੜੀ ਕਿਹਨੂੰ ਤੁਸੀਂ ਕਿਸੇ ਕੰਪਨੀਜ਼ ਵਗੈਰਾ ਜਿਹੜੀਆਂ ਡਿਫਰੈਂਟ ਕੰਪਨੀਜ਼ ਨੇ, ਮਲਟੀਨੈਸ਼ਨਲ ਹੋ ਗਿਆ, ਨੈਸਲੇ, ਐਂਗਰੋ, ਫਿਲਹਾਲ ਪਹਿਲੇ ਸਾਡਾ ਨੈਸਲੇ ਨਾਲ ਕੰਟਰੈਕਟ ਚੱਲ ਰਿਹਾ ਸੀ, ਹੁਣ ਕੁਝ ਦਿਨਾਂ ਤੋਂ ਐਂਗਰੋ ਨਾਲ ਸਾਡਾ ਕੰਟਰੈਕਟ ਹੋ ਗਿਆ, ਐਂਗਰੋ ਨੂੰ ਅਸੀਂ ਸੇਲ ਕਰ ਰਹੇ ਹਾਂ। ਅਤੇ ਆ ਜਨਾਬ ਆਪਣਾ ਐਂਡ ਤੇ ਤੁਸੀਂ ਸਾਨੂੰ ਦੱਸੋ ਕਿ ਜਿਹੜਾ ਸਾਰਾ ਇਹਦਾ ਸਿਸਟਮ ਹੈ, ਕਿੰਨੇ ਸਾਲ ਹੋ ਗਏ ਇਹਨਾਂ ਨੂੰ ਫਾਰਮ ਔਰ ਹਾਲੀ ਕਦੀ ਇਹਨਾਂ ਦਾ ਵੀ ਇੱਕ ਕ੍ਰੈਸ਼ ਜਾਂ ਖਸਾਰੇ 'ਚ ਗਿਆ ਕਿ ਜਾਂ ਮਾਸ਼ਾਅੱਲਾ ਪ੍ਰੋਫਿਟ ਵੀ? ਚੀਮਾ ਸਾਹਿਬ ਨੇ ਫਾਰਮਿੰਗ ਤੇ 80s to 70s ਤੋਂ ਸ਼ੁਰੂ ਕੀਤੀ ਸੀ, 1970 to 80 ਤੋਂ, ਅਤੇ ਉਹ ਸਟੈਪ ਬਾਈ ਸਟੈਪ ਲੋਕਲ ਮੱਝਾਂ ਤੇ ਮਾਸ਼ਾਅੱਲਾ ਇਹਨਾਂ ਨੇ 1000-1500 ਮੱਝ ਵੀ ਰੱਖੀ ਸੀ ਇਹਨਾਂ ਨੇ, ਦੇਸੀ ਸਿਸਟਮ ਤੁਹਾਨੂੰ ਦਿਖਾਉਂਦੇ ਹਾਂ, ਸਾਡਾ ਦੇਸੀ ਸਿਸਟਮ ਵੀ ਹੈ। ਫਿਰ ਕਨਵਰਟ ਹੁੰਦੇ ਹੁੰਦੇ ਜਿਸ ਤਰ੍ਹਾਂ ਮਾਡਰਨ ਦੌਰ ਆਉਂਦਾ ਗਿਆ, ਬਰੀਡ ਵੀ ਬਦਲ ਗਈ, ਆਹਿਸਤਾ ਫਿਰ ਅਮੈਰੀਕਨ ਇੰਪੋਰਟ 'ਤੇ ਆ ਗਈ, ਫਿਰ ਇੰਪੋਰਟ ਤੋਂ ਬਾਅਦ ਇਹ ਜੋ ਦੁਨੀਆ ਦਾ ਜਦੀਦ ਤਰੀਨ ਸਿਸਟਮ ਜੋ ਪਾਕਿਸਤਾਨ 'ਚ ਹੈ ਇਹ ਵਾਲਾ ਇੰਸਟਾਲ ਹੋ ਗਿਆ, ਅਤੇ ਮੇਰਾ ਨਹੀਂ ਖਿਆਲ ਮੇਰੇ ਹੁੰਦਿਆਂ ਮੈਨੂੰ 2 ਸਾਲ ਤੋਂ ਸਰਵ ਕਰ ਰਿਹਾ ਚੀਮਾ ਸਾਹਿਬ ਨੂੰ, ਇੱਥੇ ਨਹੀਂ ਕੋਈ ਖਸਾਰਾ ਹੋਇਆ ਇਨਸ਼ਾਅੱਲਾ, ਅਤੇ ਹੋਏਗਾ ਵੀ ਨਹੀਂ, ਬੜਾ ਅੱਛਾ ਕਾਰੋਬਾਰ। ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ ਇਸ ਸ਼ੋਬੇ ਦੇ ਵਿੱਚ, ਉਹਦੇ ਵਾਸਤੇ ਉਹਨਾਂ ਨੂੰ ਕੀ ਤੁਸੀਂ ਸੁਜੈਸਟ ਕਰੋਗੇ ਇਨਵੈਸਟਰਸ ਵਾਸਤੇ? ਹੈ ਕਿ ਪੈਗਾਮ ਜੱਟੀ ਵੀ ਦੇ ਫੋਰਮ ਤੋਂ ਦੇਣਾ ਚਾਹੁੰਦੇ ਜੀ ਮਸਟ ਇਨਵੈਸਟਰ ਵਾਸਤੇ ਹੈ ਕਿ ਮੈਕਸੀਮਮ ਜਦੋਂ ਤੁਸੀਂ ਅੱਛੀ ਬਰੀਡ ਲਓਗੇ ਜਿਹੜੀ 30-35 ਲੀਟਰ ਤੁਹਾਡਾ ਦੁੱਧ ਦੇਗੀ, ਫਿਰ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। ਲੋਕਲ ਬਰੀਡ ਨਾਲ ਜਾਂ ਤਾਂ ਲੋਕਲ ਨੂੰ ਇੰਪਰੂਵ ਕਰ ਲਓ, ਲੋਕਲ ਨਾਲ ਅਗਰ ਤੁਸੀਂ 25-30 ਲੀਟਰ ਤੋਂ ਥੱਲੇ ਅਗਰ ਪ੍ਰੋਡਕਸ਼ਨ ਨਾਲ ਕੰਮ ਕਰੋਗੇ ਤੁਸੀਂ ਫਲਾਪ ਹੋ ਜਾਓਗੇ। ਜਿਤਨੀ ਮਹਿੰਗਾਈ ਇਨਕਮ ਕੋਸਟ ਆ ਰਹੀ ਹੈ ਨਾ ਇਹਨਾਂ 'ਤੇ, ਉਹਦੇ ਨਾਲ ਬੰਦਾ ਕਦੀ ਨਹੀਂ ਕਾਮਯਾਬ ਹੋ ਸਕਦਾ। ਇੱਕ ਅੱਛੀ ਨਸਲ ਦਾ ਇੰਤਖਾਬ ਕਰੋ, ਫਿਰ ਉਹਨੂੰ ਅੱਛਾ ਇਨਵਾਇਰਮੈਂਟ ਦਿਓ, ਫਿਰ ਉਹਨੂੰ ਅੱਛੀ ਫੀਡ ਦਿਓ, ਅਤੇ ਉਸ ਨਸਲ ਨੂੰ ਬਚਾਓ, ਫਿਰ ਜਾ ਕੇ ਤੁਸੀਂ ਮੈਕਸੀਮਮ ਪ੍ਰੋਫਿਟ ਲੈ ਸਕਦੇ। ਬਰੀਡਿੰਗ ਵਿੱਚ ਤੁਸੀਂ ਸਪੈਸ਼ਲ ਬਰੀਡਰ ਰੱਖੇ ਨੇ ਜਾਂ ਕਿ ਸੀਮਨ ਜਿਹੜਾ ਇੰਜੈਕਟ ਕਰਕੇ? ਇੱਕ ਆਮ ਹੀ ਕਨਸੈਪਟ ਹੈ ਡੇਅਰੀ ਫਾਰਮ 'ਤੇ, ਰਿਪੀਟਰ ਵਾਸਤੇ ਬਰੀਡਰ ਯੂਜ਼ ਕਰਦੇ ਹਾਂ, ਉਹ ਵੀ ਸਾਡਾ ਅਮੈਰੀਕਨ ਬਰੀਡਰ ਹੈ, ਅਤੇ ਉਸ ਤਰ੍ਹਾਂ ਅਸੀਂ AI ਸੈਕ ਸੀਮਨ ਦੇ ਨਾਲ ਸਾਰਾ ਯੂਜ਼ ਕਰਦੇ ਹਾਂ। ਅੱਛਾ, ਰਿਪੀਟਰ ਨੂੰ ਥੋੜ੍ਹਾ ਡਿਫਾਈਨ ਕਰ ਦਿਓ ਆਸਾਨ ਲੈਂਗੁਏਜ 'ਚ। ਰਿਪੀਟਰ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹੜੀ ਬਾਰ ਬਾਰ ਅਸੀਂ AI ਕਰਕੇ, ਜਿਹਨੂੰ ਆਮ ਅਲਫਾਜ਼ 'ਚ ਬੀ ਤਰਨਾ ਕਹਿੰਦੇ ਨੇ, ਬੀ ਰੱਖ ਕੇ ਵੀ ਉਹ ਗੱਬਨ ਨਾ ਹੋਵੇ,
ਤੇ ਬਾਕੀ ਸਾਡਾ ਉਹ ਜਿਹੜੇ ਡਿਪਾਰਟਮੈਂਟ ਨੇ ਤੁਹਾਡੇ ਕਿੰਨੇ ਡਿਪਾਰਟਮੈਂਟ ਨੇ ਕਿਹੜੇ ਕਿਹੜੇ ਡਿਪਾਰਟਮੈਂਟ ਸਾਡੇ ਕੋਲ ਸਰ ਇਸ ਟਾਈਮ 4 ਸ਼ੈਡ ਨੇ ਜਿਹਦੇ ਅੰਦਰ ਮੇਰੇ ਕੋਲ 3 ਉਹ ਕੰਟਰੋਲ ਸ਼ੈਡ ਨੇ ਇੱਕ 400 ਫੀਟ ਵਾਲਾ ਇੱਕ ਉਧਰ 300 ਫੀਟ ਵਾਲਾ ਹੈ ਤੇ 150 ਫੀਟ ਵਾਲਾ ਕਾਫ ਵਾਸਤੇ ਗਰੋਵਰ ਹੀਫਰ ਵਾਸਤੇ ਅਲੱਗ ਤੇ ਐ ਮਿਲਕਿੰਗ ਸ਼ੈਡ ਅਲੱਗ ਹੈ ਇੱਕ ਸਾਡੇ ਕੋਲ 150 ਵਾਲਾ ਓਪਨ ਸ਼ੈਡ ਹੈ ਜਿਹਦੇ ਅੰਦਰ ਅਸੀਂ ਉਹ ਥੋੜੇ ਜਿਹੇ ਪ੍ਰੈਗਨੈਂਟ ਹੀਫਰਸ ਰੱਖੀ ਹੋਈਆਂ ਨੇ ਫਿਰ ਉਹਨਾਂ ਨੂੰ ਹਰ ਇੱਕ ਸੈਕਸ਼ਨ ਨੂੰ ਏਜ ਵਾਈਜ਼ ਬਰੀਡਿੰਗ ਵਾਈਜ਼ ਉਹਨਾਂ ਦੇ ਜੋ ਹੈ ਦੁੱਧ ਵਾਈਜ਼ ਪ੍ਰੋਡਕਸ਼ਨ ਵਾਈਜ਼ ਏਜ ਵਾਈਜ਼ ਰਿਕੁਆਇਰਮੈਂਟ ਵਾਈਜ਼ ਸਭ ਨੂੰ ਆਪਣੇ ਆਪਣੇ ਮੂਲ ਦੇ ਮੁਤਾਬਕ ਉਹਨਾਂ ਨੂੰ ਆਪਣੇ ਆਪਣੇ ਏਰੀਆ 'ਚ ਸ਼ਿਫਟ ਕੀਤਾ ਹੋਇਆ ਜਿੱਥੇ ਉਹ ਅੱਛੀ ਤਰ੍ਹਾਂ ਸਰਵਾਈਵ ਕਰ ਸਕਦੇ ਨੇ ਜੀ ਇੱਥੇ ਹੋਰ ਵੀ ਸੁਣਿਆ ਹੋਇਆ ਆਪਣਾ ਉਸ ਤੋਂ ਇਲਾਵਾ ਵੀ ਕੋਈ ਇੱਥੇ ਜਾਨਵਰ ਵਗੈਰਾ ਕੋਈ ਘੋੜੇ ਛੋੜੇ ਵੀ ਜੀ ਸਾਡੇ ਕੋਲ ਹਾਰਸ ਵੀ ਹੈ ਨੇ ਅੱਛਾ ਉਹ ਬਰੀਡਿੰਗ ਕਰਾਉਂਦੇ ਵੀ ਵੈਸੇ ਸ਼ੌਕੀ ਹੋਇਆ ਜਿਸਵਾ ਹਾਬੀ ਸਾਹਿਬ ਦਾ ਸ਼ੌਕ ਜੀ ਜੀ ਠੀਕ ਹੈ ਤੇ ਉਸ ਤੋਂ ਇਲਾਵਾ ਕੁਝ ਲੋਕਲ ਜਾਨਵਰ ਮੱਝਾਂ ਵਗੈਰਾ ਵੀ ਹੈ ਠੀਕ ਹੋ ਗਿਆ ਉੱਥੇ ਚੱਲਨੇ ਆ ਗਏ ਇੱਥੇ ਜੀ राणा साहब अपना बहुत शुक्रिया जनाब राणा साहब अपना तुम्हें सारी रहनमई फरमा रहे थे मालूमत दे रहे थे तो मैं जट टीवी के फोरम पर अपने सारे वेखन वाले जनाबी वर्ग को कहोंगे कि जिनी भी लेटेस्ट टैक्नोलॉजी आई है हम सू इस चीज़ की जरूरत है चाहे वह छोटे पैमाने से चाहे बड़े पैमाने से साढ़े जिन्हें भी किसान हारी और अपना जट जिम्मेदार भाई ने उन्होंने चाहिए कि लेटेस्ट टैक्नोलॉजी और जिनी साड़ी नवी जनरेशन है नौजवान नसल जी पढ़ी लिखी है उन्होंने अपने पंजाब का और अपने पंजाबियों का नाम भी रोशन हो सकता है बाकी जो जनाब सोर्स ऑफ इनकम का भी बेहतरीन जरिया तो अपने मुल्को कौम का भी नाम रोशन किया जा सकता तो मैं बाकी जनाब चीमा डेयरी फार्म का जनाब नासर चौधरी नासर चीमा साहब का मैं इंतहाई मशहूर हाँ जनाब उस तो बाद जनाब मैं डॉक्टर राणा डॉक्टर तौकीर ताहिर साहब का जनाब इंतहाई मशहूर हाँ तौकीर साहब का जनाब इंतहाई मशहूर हाँ उन्होंने बहुत ही जनाब अच्छी गाइडलाइन और रहनमई फरमाई जनाब अपनी मोहब्बत चाहता था बहुत शुक्रिया तुहाडा और दोवां मोहब्बतां याद रखा देखते रहो जट टीवी तो जट टीवी जनाब सबसक्राइब शेयर और लाइक करना ना भूलना बहुत शुक्रिया खुदा हाफिज़ लें जी आपने इरफान भाई का जो उनके साथ इंटरव्यू था वो तो आपने देख लिया है और अब हम जा रहे हैं जिधर इन्होंने एक साल के जो जब गाँव एक साल की हो जाता जब गाय का बच्चा एक साल का हो जाता तो वो जो इन्होंने अलग से एक शेड बनाया हुआ वो दिखाने जा रहे हैं आपको और ये मेरे पीछे जो जगह आपको नज़र आ रही है ये वाली जगह ये जब सर्दियों में इन्हें धूप लगवानी होती है वो इस जगह पे इनको ओपनली जो सा खोल देते हैं जानवरों को अपने और ये एक साल के बच्चे रखे हुए हैं इन्होंने काउस के और एक निकल के बाहर आ गया और साथ में इन्होंने एक कूलिंग सिस्टम लगाया हुआ है एक साल के जो बच्चे होते हैं ये उन्होंने उनका अलग से सेक्शन बनाया हुआ है ये बैक साइड पे आप देख सकते हैं और आप पता नहीं मजीद ही आगे कौन कौन सा सेक्शन दिखाएंगे वो आपको आगे दिखाते हैं अच्छा ये जिस जगह पे इनको नहलाते हैं वो जगह दिखाना जा रहे हैं हम और ये इनका ओपन एरिया साथ में और जी ये इनकी नहलाने वाली जगह इसमें पानी डाल देते हैं और इनको नहलाना स्टार्ट कर देते हैं बाकी मैं आपको बैक कैमरा से दिखाता हूँ सारा ये नहाने वाली जगह नहीं पकड़ी जाए ये ओपन एरिया में जो सी गाय वगैरह घूम रही है और ये मेल हैं जी सारे इन्होंने ब्रीडिंग के लिए रखे हुए हैं खास तौर पे चूज करके अलग से और इन्होंने हॉर्सेस रखे हुए हैं इन्होंने राइडिंग के लिए हॉर्सेस रखे हुए हैं और साथ में एक ये भी रखा हुआ है ये ज़्यादा प्यारा ज़रा
माशाल्लाह। ये लोकल ब्रीड्स ही हैं। अच्छा ये खुराक है। ये जी इनकी खुराक वाला सेक्शन है, इधर ये खुराक रेडी करते हैं। ये भाई खुराक रेडी कर रहे हैं मंडा चंडा। क्या चीज पीस रहे हैं? क्या चीज पीस रहे हैं? मीट मीट जी कॉर्न फ्लोर का भाई। अच्छा अच्छा कॉर्न फ्लोर जी। तो ये भी डालते हैं ये पेट में डिश कर देना टी एम आप। अच्छा अच्छा वो मशीन आपने देखी हो जी जी उधर पेट डाल जी। अस्सलामु अलैकुम। सो ये आखिरी सैब व्लॉग का, तो ये था चीमा डेयरी फार्म जो मैंने इरफान भाई के साथ कवर किया है, जिनका जट टी वी जिनका चैनल है जिसके ऊपर ये इंटरव्यू आएगा और मेरे चैनल पे भी होगा। तो उनके चैनल को भी सब्सक्राइब करें और मेरे चैनल को भी सब्सक्राइब कर दें अगर करना है आपका दिल है तो। इंशाल्लाह मज़ीद और अच्छे अच्छे वीडियोज़ मैं अपलोड करूँगा नेक्स्ट व्लॉग में। तो ये डेरा हो, मिलते हैं अगले ब्लॉग में। अल्लाह हाफिज़, दुआओं में याद रखिएगा। टेक केयर।